Hi, this is Priyanka Chopra and you're watching Channel Y. The biggest South Asian media group, Y Media. Y Media Group, established in 2001, is a media company with a 360-degree approach in reaching our audience over 5 platforms: television, radio, newspaper, online news portal, and mobile app. Y Media has newspaper, midweek, radio, South Asian pop. Hi, I'm Amitabh Bachchan and you're listening to South Asian Pulse. Hi, this is Amir Khan and you're listening to South Asian Pulse. अब हर दिन सुने GTA का #1 रेडियो स्टेशन FM 91.9 All English 24/7 television network and Y Media Plus. You are watching Channel Y. Channel Y. Prime Minister, welcome. It's a pleasure to be here. It's a pleasure to be back. Online, SouthAsianDaily.com. The biggest South Asian media group, Y Media. ਵਾਈ ਮੀਡੀਆ ਦੇ ਸਾਰੇ ਦਰਸ਼ਕਾਂ ਨੂੰ ਸਪੈਸ਼ਲ ਸ਼ੋਅ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਸ਼ੋਅ ਦੇ ਵਿੱਚ ਅੱਜ ਅਸੀਂ ਗੱਲਬਾਤ ਕਰਾਂਗੇ ਰੀਅਲ ਏਸਟੇਟ ਬਾਰੇ ਤੇ ਨਾਲ ਦੇ ਨਾਲ ਕਮਰਸ਼ੀਅਲ ਰੀਅਲ ਏਸਟੇਟ ਕਿਆ ਇੰਪੈਕਟ ਹੈ, ਕਿਆ ਵੱਧਦੇ ਜਿਹੜੇ ਇੰਟਰਸਟ ਰੇਟਸ ਹੈ, ਮੌਰਗੇਜਿਸ ਦੇ ਰੇਟ ਹੈ, ਕਿਆ ਕਮਰਸ਼ੀਅਲ ਪ੍ਰਾਪਰਟੀ ਦੇ ਵੀ ਇੰਪੈਕਟ ਕਰ ਰਹੇ, ਇਹ ਤੇ ਅਸੀਂ ਗੱਲਬਾਤ ਕਰਾਂਗੇ ਤੇ ਨਾਲ ਦੇ ਨਾਲ ਕਈ ਜਿਹੜੇ ਬਾਇਰਸ ਦੀ ਜਿਹੜੀਆਂ ਪ੍ਰੋਬਲਮਸ ਹੈਗੀਆਂ ਤੇ ਈਵਨ ਲੀਜ਼ਿੰਗ ਉੱਤੇ ਪ੍ਰੋਬਲਮਸ ਆ ਰਹੀਆਂ ਉਹ ਤੇ ਅਸੀਂ ਜ਼ਰੂਰ ਗੱਲਬਾਤ ਕਰਾਂਗੇ। ਸਾਡੇ ਨਾਲ ਕਮਰਸ਼ੀਅਲ ਪ੍ਰਾਪਰਟੀ ਦੇ ਸਪੈਸ਼ਲਾਈਜੇਸ਼ਨ ਪਿਛਲੇ 20 ਸਾਲ ਦਾ ਐਕਸਪੀਰੀਅੰਸ ਹੈ ਮਿਸਟਰ ਕਮਲ ਚੌਹਾਨ, ਰੀਅਲ ਏਸਟੇਟ ਜਿਹੜੇ ਪ੍ਰੋਫੈਸ਼ਨਲ ਹੈਗੇ ਆ ਜੀ, ਸਿਟੀ ਬ੍ਰੋਕਰਸ ਤੋਂ ਹੈ। ਕਮਲ ਚੌਹਾਨ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵਾਈ ਮੀਡੀਆ 'ਚ। ਥੈਂਕ ਯੂ ਜੀ, ਥੈਂਕਸ ਫॉर ਹੈਵਿੰਗ ਅਸ ਔਨ ਦਾ 에ਅਰ। ਵਾਈ ਮੀਡੀਆ ਦੇ ਸਾਰੇ ਹੀ ਦਰਸ਼ਕਾਂ ਨੂੰ ਕਮਲ ਚੌਹਾਨ ਤੇ ਇਤਜ਼ਾਜ਼ ਅਹਿਮਦ ਸਾਡੀ ਟੀਮ ਵੱਲੋਂ ਜੀ ਆਇਆਂ ਨੂੰ ਥੈਂਕ ਯੂ ਸੋ ਮਚ। ਸਾਡੇ ਨਾਲ ਸਿਟੀ ਬ੍ਰੋਕਰ ਤੋਂ ਤੇ ਰੀਅਲ ਏਸਟੇਟ ਦੇ ਪ੍ਰੋਫੈਸ਼ਨਲ ਮਿਸਟਰ ਅਹਿਮਦ ਜੁੜੇ ਹੋਏ ਆ ਜੀ। ਅਹਿਮਦ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਬਹੁਤ ਸ਼ੁਕਰੀਆ ਜੀ, ਥੈਂਕ ਯੂ ਫॉर ਹੈਵਿੰਗ ਅਸ ਟੁਡੇ। ਥੈਂਕ ਯੂ ਸਰ, ਥੈਂਕ ਯੂ ਸੋ ਮਚ। ਜ਼ਰੂਰ ਮੈਂ ਕਹਿਣਾ ਚਾਹੂੰਗਾ ਦਰਸ਼ਕਾਂ ਨੂੰ ਕਿ 20 ਸਾਲ ਦਾ ਐਕਸਪੀਰੀਅੰਸ ਹੈ ਇਸ ਟੀਮ ਨੂੰ ਤੇ ਨਾਲ ਦੇ ਨਾਲ ਸਪੈਸ਼ਲਾਈਜੇਸ਼ਨ ਇਹਨਾਂ ਦੀ ਕਮਰਸ਼ੀਅਲ ਪ੍ਰਾਪਰਟੀ ਦੇ ਵਿੱਚ ਹੈਗੀ ਹੈ ਜੀ। ਜ਼ਰੂਰ ਮਿਸਟਰ ਕਮਲ ਚੌਹਾਨ ਜੀ, ਜ਼ਰੂਰ ਦੱਸੋ ਤੁਹਾਡੇ ਪ੍ਰੋਜੈਕਟਸ ਬਾਰੇ ਸਾਡੇ ਦਰਸ਼ਕਾਂ ਨੂੰ ਕਮਰਸ਼ੀਅਲ ਪ੍ਰਾਪਰਟੀਜ਼ ਦੇ ਜੀ। ਕਮਲ ਜੀ। ਹਾਂਜੀ, ਇੱਥੇ ਅਸੀਂ ਅੱਜ ਵੀ ਵਿਲ ਬੀ ਟਚਿੰਗ ਲੋਟਸ ਆਫ ਟੌਪਿਕਸ ਹੀਅਰ ਇੰਕਲੂਡਿੰਗ ਆਰ ਪ੍ਰੋਜੈਕਟਸ ਐਂਡ ਕਮਰਸ਼ੀਅਲ ਰੀਅਲ ਏਸਟੇਟ ਐਜ਼ ਵੈਲ ਕਿ ਕੀ ਇਫੈਕਟਸ ਹੋ ਰਹੇ ਆ ਵਿਦ ਰੀਸੈਂਟ ਚੇਂਜਸ ਇਨ ਮੌਰਗੇਜ ਇੰਡਸਟਰੀ, ਮੌਰਗੇਜ ਰੇਟਸ ਜਿਹੜੇ ਉੱਪਰ ਜਾ ਰਹੇ ਆ ਤੇ ਫਿਰ ਆਪਣਾ ਕੀ ਕਹਿੰਦੇ ਆ ਜਿਹੜੇ ਓਵਰਆਲ ਰੀਅਲ ਏਸਟੇਟ ਸਪੈਸ਼ਲੀ ਕਮਰਸ਼ੀਅਲ ਰੀਅਲ ਏਸਟੇਟ ਦਾ ਕੀ ਹੁਣ ਤੱਕ ਇਫੈਕਟ ਹੋ ਚੁੱਕਿਆ ਤੇ ਕੀ ਆਉਂਦੇ ਦਿਨਾਂ 'ਚ ਹੋਰ ਹੋਣਾ। ਤੇ ਇੱਥੇ ਮੈਂ ਦੱਸਣਾ ਚਾਹੂੰਗਾ ਸਾਡੀ ਬ੍ਰੋਕਰੇਜ ਦੇ ਐਕਸਕਲੂਸਿਵ ਪ੍ਰੋਜੈਕਟਸ ਜਿਹੜੇ ਚੱਲ ਰਹੇ ਆ। ਵੀ ਆਰ ਹੈਵਿੰਗ ਆਲਮੋਸਟ 5 ਪ੍ਰੋਜੈਕਟਸ ਔਨ ਦ ਗੋ ਆਲ ਓਵਰ GTA from east end Whitby to the west end up to Brampton ਤੇ Mississauga ਤੇ ਇਹਦੇ ਬਾਰੇ ਵੀ ਸਾਰੇ ਅਸੀਂ ਗੱਲਬਾਤ ਕਰਾਂਗੇ। ਇਕੱਲੇ ਪ੍ਰੋਜੈਕਟਸ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ ਐਂਡ ਪਲੱਸ ਕਮਰਸ਼ੀਅਲ ਰੀਅਲ ਏਸਟੇਟ ਬਾਰੇ ਵੀ। ਜੀ ਬਿਲਕੁਲ। ਐਮ ਸਾਹਿਬ ਜ਼ਰੂਰ ਦੱਸੋ, ਇੰਡਸਟਰੀਅਲ ਕਮਰਸ਼ੀਅਲ ਜਿਹੜੀ ਪ੍ਰਾਪਰਟੀਜ਼ ਹੈ ਮੌਰਗੇਜ ਦੇ ਰੇਟ ਵੱਧ ਰਹੇ ਹੈਗੇ ਆ ਬਟ ਸਟਿਲ ਇਟਸ ਹੌਟ ਇਨ ਦਾ ਮਤਲਬ ਤੁਸੀਂ ਮਾਰਕੀਟ ਦੇ ਵਿੱਚ ਕਮਰਸ਼ੀਅਲ ਪ੍ਰਾਪਰਟੀ ਨੂੰ ਪ੍ਰੈਫਰ ਕੀਤਾ ਜਾਂਦਾ ਹੈਗਾ। ਇਹਦੇ ਕਾਰਨ ਕੀ ਹੈ, ਕਿਉਂ ਪ੍ਰੈਫਰ ਕਰਦੇ ਹੈਗੇ ਲੋਕੀ ਜੀ ਐਮ ਸਾਹਿਬ? ਇਹਦੇ ਕਾਰਨ ਤੇ ਬਹੁਤ ਸਾਰੇ ਨੇ ਲੇਕਿਨ ਮੈਂ ਤੁਹਾਨੂੰ ਜਿਹੜੇ ਮੇਨ 2-3 ਕਾਰਨ ਹੈਗੇ ਨੇ ਉਹਦੇ ਬਾਰੇ ਦੱਸਣਾ ਚਾਹਾਂਗਾ। ਇੱਕ ਜਿਸ ਤਰ੍ਹਾਂ ਤੁਸੀਂ ਦੇਖਦੇ ਹੋ ਕਿ ਜਦੋਂ ਵੀ ਸੈਂਟਰਲ ਬੈਂਕ ਅਨਾਉਂਸ ਕਰਦਾ ਹੈ ਕਿ ਅਸੀਂ ਆਪਣਾ ਪ੍ਰਾਈਮ ਰੇਟ ਵਧਾ ਰਹੇ ਹਾਂ, ਉਹ ਜਿਹੜੇ ਜਦੋਂ ਰੇਟ ਵਧਾਉਂਦੇ ਨੇ ਉਹਦੇ ਨਾਲ ਰੈਜ਼ੀਡੈਂਸ਼ੀਅਲ ਮੌਰਗੇਜ ਰੇਟਸ ਨੂੰ ਜ਼ਿਆਦਾ ਇਫੈਕਟ ਪੈਂਦਾ ਹੈ ਕੰਪੇਅਰ ਟੂ ਕਮਰਸ਼ੀਅਲ ਮੌਰਗੇਜ ਰੇਟਸ। ਉਹਦੀ ਵਜ੍ਹਾ ਇਹ ਹੈਗੀ ਜਿਹੜੇ ਕਮਰਸ਼ੀਅਲ ਮੌਰਗੇਜ ਰੇਟਸ ਹੁੰਦੇ ਨੇ ਦੇ ਡਿਪੈਂਡ ਔਨ ਦ ਬੌਂਡ ਰੇਟਸ, ਦੇ ਮੂਵ ਵਿਦ ਦ ਬੌਂਡ ਰੇਟਸ। ਤੇ ਕਈ ਵਾਰੀ ਇੱਦਾਂ ਹੁੰਦਾ ਕਿ ਜਿਸ ਤਰ੍ਹਾਂ ਸੈਂਟਰਲ ਬੈਂਕ ਆਪਣਾ ਪ੍ਰਾਈਮ ਰੇਟ ਵਧਾ ਰਿਹਾ ਹੈ ਲੇਕਿਨ ਐਜ਼ ਸੱਚ ਜਿਹੜੇ ਬੌਂਡ ਰੇਟਸ ਹੁੰਦੇ ਨੇ ਉਹ ਉਸ ਤਰ੍ਹਾਂ ਮੂਵ ਨਹੀਂ ਕਰਦੇ। ਸੋ ਫੋਰ ਐਗਜ਼ਾਮਪਲ ਤੁਸੀਂ ਅਗਰ ਵੇਖੋ ਜਿਹੜਾ ਲਾਸਟ
ਜਦੋਂ ਸੈਂਟਰਲ ਬੈਂਕ ਨੇ ਰੇਟਸ ਰੇਜ਼ ਕੀਤੇ ਬਾਈ 75 ਬੇਸਿਸ ਪੁਆਇੰਟ, ਜਿਹੜਾ 10-year ਬੌਂਡ ਰੇਟ ਸੀ ਦੋਜ਼ ਐਕਚੁਅਲੀ ਡਿਡਨਟ ਮੂਵ ਬਾਈ 75 ਬੇਸਿਸ ਪੁਆਇੰਟਸ, ਐਕਚੁਅਲੀ ਉਹ ਥੋੜੇ ਥੱਲੇ ਆਏ ਨੇ। ਬਲਕਿ ਮੋਸਟ ਰੀਸੈਂਟਲੀ ਜਿਹੜਾ 10-year ਬੌਂਡ ਰੇਟ ਹੈਗਾ ਹੈ ਦੈਟ ਇਜ਼ ਬਿਲੋ 3%। ਤੇ ਜਿਹੜੇ ਜਿੰਨੇ ਵੀ ਕਮਰਸ਼ੀਅਲ ਬੈਂਕਸ ਹੈਗੇ ਨੇ ਉਹ ਕਮਰਸ਼ੀਅਲ ਮੋਰਗੇजेस ਉਹ ਇਸ਼ੂ ਕਰਦੇ ਨੇ ਬੇਸਡ ਔਨ ਦੀਜ਼ ਬੌਂਡ ਰੇਟਸ, ਤੇ ਉਹਨਾਂ ਨੂੰ ਉਹਨਾਂ ਫਰਕ ਨਹੀਂ ਪੈ ਰਿਹਾ ਜਿੰਨਾ ਕਿ ਘਰਾਂ ਦੀ ਮੋਰਗੇਜ ਨੂੰ ਫਰਕ ਪੈ ਰਿਹਾ। ਇੱਕ ਤੇ ਇਹ ਬਹੁਤ ਮੇਨ ਫੈਕਟਰ ਹੈਗਾ। ਦੂਜਾ ਫੈਕਟਰ ਹੈਗਾ ਕਿ ਜਿਹੜੀ ਕਮਰਸ਼ੀਅਲ ਰੀਅਲ ਸਟੇਟ ਸੀ, if you look at the last 5, 10, 15, 20 years, ਉਹ ਐਕਚੁਅਲੀ ਉਹਨਾਂ ਉੱਤੇ ਨਹੀਂ ਗਈ ਜਿੰਨਾ ਘਰਾਂ ਦੀ ਪ੍ਰਾਈਸਿਸ ਗਈਆਂ ਨੇ। ਰੈਜ਼ੀਡੈਂਸ਼ੀਅਲ ਰੀਅਲ ਸਟੇਟ ਜਿਹੜੀ ਹੈਗੀ ਪਿਛਲੇ 10-20 ਸਾਲਾਂ ਦੇ ਵਿੱਚ ਮੱਚ ਫਾਸਟਰ ਰੇਟ ਦੇ ਨਾਲ ਇਨਕਰੀਜ਼ ਹੋਈ ਪ੍ਰਾਈਸਿਸ, ਤੇ ਕਮਰਸ਼ੀਅਲ ਓਨੀ ਸਪੀਡ ਨਾਲ ਨਹੀਂ ਵਧੀ, ਤੇ ਇਸ ਕਰਕੇ ਉਹਨੂੰ ਜਦੋਂ ਥੱਲੇ ਮਾਰਕੀਟ ਜਾ ਰਹੀ ਹੈ ਉਹਨੂੰ ਥੱਲੇ ਜਾਂਦੇ ਹੋਏ ਵੀ ਉਹਨਾਂ ਫਰਕ ਨਹੀਂ ਪੈਂਦਾ। ਸੋ ਇੱਕ ਤੇ ਸੈਕਿੰਡ ਰੀਜ਼ਨ ਇਹ ਹੋ ਗਈ। ਥਰਡ ਰੀਜ਼ਨ ਇਹ ਹੈਗੀ ਜਿਹੜੀ ਕਮਰਸ਼ੀਅਲ ਮਾਰਕੀਟ ਹੈਗੀ ਇਸ ਮੋਸਟਲੀ ਐਂਡ ਯੂਜ਼ਰ ਮਾਰਕੀਟ। ਇਹਦੇ ਵਿੱਚ ਜੋ ਵੀ ਜਿਹੜਾ ਬਿਜ਼ਨਸ ਓਨਰ ਜਿਹਨੇ ਆਪਣਾ ਬਿਜ਼ਨਸ ਕਰਨਾ ਹੈ, ਰਨ ਕਰਨਾ ਹੈ, ਬੇਸਿਕਲੀ ਉਹ ਡੋਮੀਨੇਟ ਕਰਦੇ ਨੇ ਮਾਰਕੀਟ ਨੂੰ ਕੰਪੇਅਰ ਟੂ ਇਨਵੈਸਟਰਸ। ਜਿਹੜੀ ਰੈਜ਼ੀਡੈਂਸ਼ੀਅਲ ਮਾਰਕੀਟ ਹੈਗੀ ਉਹਦੇ ਵਿੱਚ ਜਿਹੜੇ ਸਮਾਲ ਇਨਵੈਸਟਰਸ ਹੈਗੇ ਨੇ ਉਹ ਡੋਮੀਨੇਟ ਕਰ ਰਹੇ ਨੇ। ਸੋ ਉਹਨਾਂ ਦੀ ਫਾਈਨੈਂਸ਼ੀਅਲ ਸਟਰੈਂਥ, ਨੌਲੇਜ, ਐਕਸਪਰਟੀਜ਼ ਉਨੀ ਨਹੀਂ ਹੁੰਦੀ, ਇਸ ਕਰਕੇ ਜਿਹੜੀ ਘਰਾਂ ਦੀ ਮਾਰਕੀਟ ਨੂੰ ਜ਼ਿਆਦਾ ਫਰਕ ਪੈਂਦਾ ਹੈ ਕੰਪੇਅਰ ਟੂ ਕਮਰਸ਼ੀਅਲ ਰੀਅਲ ਸਟੇਟ ਮਾਰਕੀਟ। ਜੀ ਬਿਲਕੁਲ, ਜਿਵੇਂ ਤੁਸੀਂ ਗੱਲਬਾਤ ਕਰ ਰਹੇ ਹੈਗੇ ਹੋ, ਅਮਰੀਕਾ ਦੇ ਵਿੱਚ ਜਦ 2008 ਦੇ ਵਿੱਚ ਜਿਹੜਾ ਇਕਨੋਮਿਕਲ ਜਿਹੜਾ ਆਇਆ ਸੀ, ਉਸ ਤੋਂ ਬਾਅਦ ਜ਼ਰੂਰ ਕੈਨੇਡਾ ਦੇ ਵਿੱਚ ਇੱਕ ਟ੍ਰੈਂਡ ਚੱਲਿਆ ਹੈਗਾ ਕਿ ਇਨਵੈਸਟਮੈਂਟ ਪੁਆਇੰਟ ਆਫ ਹਾਊਸਿਸ ਖਰੀਦੇ ਗਏ ਹੈਗੇ ਆ। ਤੁਹਾਨੂੰ ਕੀ ਲੱਗਦਾ ਕਿ ਇਨਵੈਸਟਰਸ ਵਾਸਤੇ ਕਿਆ ਜ਼ਰੂਰੀ ਹੈ ਕਿ ਕਮਰਸ਼ੀਅਲ ਪ੍ਰਾਪਰਟੀ ਜਿਹੜੀਆਂ ਅਵੇਲੇਬਲ ਹੈਗਾ ਮਾਰਕੀਟ ਦੇ ਵਿੱਚ, ਕੀ ਸੋਚਦਾ ਪਿਆ ਇਨਵੈਸਟਰਸ? ਕਿਆ ਫਾਇਦਾ ਇਨਵੈਸਟਰਸ ਨੂੰ ਜ਼ਿਆਦਾ ਹੋ ਰਿਹਾ ਹੈ, ਕਿਆ ਐਂਡ ਯੂਜ਼ਰਸ ਨੂੰ ਹੋ ਰਿਹਾ? ਤੁਹਾਨੂੰ ਕੀ ਲੱਗਦਾ? ਦੇਖੋ, ਜਿਹੜੀ ਕਮਰਸ਼ੀਅਲ ਮਾਰਕੀਟ ਦੇ ਵਿੱਚ ਹੈਗੇ ਨੇ ਇਨਵੈਸਟਰ, ਮੋਸਟ ਆਫ ਦੋਜ਼ ਇਨਵੈਸਟਰਸ ਆਰ ਵੈਰੀ ਸੋਫਿਸਟੀਕੇਟਡ, ਕਿਉਂਕਿ 2-3 ਮੇਨ ਡਿਫਰੈਂਸ ਹੈਗੇ ਨੇ। ਇੱਕ ਤੇ ਜਿਹੜਾ ਹੈਗਾ ਹਾਊ ਡੂ ਯੂ ਡੀਲ ਵਿਦ ਦ ਟੈਨੈਂਟ। ਸੋ ਇਨ ਕਮਰਸ਼ੀਅਲ ਮਾਰਕੀਟ ਜਿਹੜੀ ਟੈਨੈਂਟ ਦੀ ਜਿਹੜੇ ਇਸ਼ੂਜ਼ ਹੈਗੇ ਨੇ ਦੋਜ਼ ਆਰ ਵੈਰੀ ਲੈਸ। ਇਹਦੇ ਵਿੱਚ ਗਵਰਨਮੈਂਟ ਇੰਟਰਵੈਂਸ਼ਨ, ਰੈਗੂਲੇਸ਼ਨਸ ਇੰਨੀਆਂ ਨਹੀਂ ਹੈਗੀਆਂ ਕੰਪੇਅਰ ਟੂ ਰੈਜ਼ੀਡੈਂਸ਼ੀਅਲ ਟੈਨੈਂਟਸ। ਮਤਲਬ ਜਿਸ ਤਰ੍ਹਾਂ ਅਗਰ ਤੁਸੀਂ ਕਮਰਸ਼ੀਅਲ ਮਾਰਕੀਟ ਦੇ ਵਿੱਚ ਅਗਰ ਕਿਸੇ ਬੰਦੇ ਨੇ ਰੈਂਟ ਪੇ ਨਹੀਂ ਕੀਤਾ, you give them 15 days notice and you get rid of them. As simple as that. Whatever is written in the lease, that's a law. ਉਹਦੇ ਵਿੱਚ ਕੋਈ ਗਵਰਨਮੈਂਟ ਦੀ ਇੰਟਰਵੈਂਸ਼ਨ ਇੰਨੀ ਜ਼ਿਆਦਾ ਨਹੀਂ ਹੈਗੀ। ਇਸ ਕਰਕੇ ਜਿੰਨੇ ਵੀ ਇਨਵੈਸਟਰਸ ਨੇ normally they start with houses, but once they get the knowledge, the sophistication, they eventually they move into commercial market. Okay. ਕਮਲ ਸਾਹਿਬ, ਜ਼ਰੂਰ ਦੱਸੋ, ਪ੍ਰੋਜੈਕਟਸ ਬਾਰੇ ਦੱਸੋ। ਕਿਸੇ ਨੇ ਵੇਅਰ ਹਾਊਸਿੰਗ ਲੈਣੀ ਹੈਗੀ ਹੈ, ਸਟਾਰਟ ਕਰਨਾ ਹੈ, ਕਿਉਂਕਿ ਸਾਡੀ ਟਰੱਕਿੰਗ ਇੰਡਸਟਰੀ ਖਾਸ ਕੀ ਸਾਡੇ GTA ਦੇ ਵਿੱਚ ਬਹੁਤ ਜ਼ਿਆਦਾ ਰਹਿੰਦੇ ਹੈਗੇ, ਸਟਾਰਟਅਪਸ ਕਰਨੀਆਂ, ਆਪਣੀਆਂ ਕੰਪਨੀਜ਼ ਬਣਾਉਣੀਆਂ, ਸਟੋਰੇਜ ਬਣਾਉਣੀ ਹੈ, ਛੋਟੇ ਵੇਅਰ ਹਾਊਸ ਬਣਾਉਣੇ, ਕਿਉਂਕਿ ਓਪਰਚੁਨਿਟੀ ਆਉਣ ਵਾਲੇ ਟਾਈਮ ਦੇ ਵਿੱਚ ਪੋਪੂਲੇਸ਼ਨ ਵੱਧ ਰਹੀ ਹੈ GTA ਦੀ, ਇੱਥੇ ਗਰੋਥ ਦੇ ਵੀ ਰੀਜ਼ਨਸ ਹੈਗੇ ਆ। ਕਿਆ ਪ੍ਰੋਜੈਕਟਸ ਹੈਗੇ ਆ ਸਾਡੇ ਦਰਸ਼ਕਾਂ ਵਾਸਤੇ? ਹਾਂਜੀ ਸ਼ੋਰ ਜੀ, ਸਭ ਤੋਂ ਪਹਿਲਾਂ ਮੈਂ ਹਾਈਲਾਈਟ ਕਰੂੰਗਾ ਪ੍ਰੋਜੈਕਟ ਜਿਹੜਾ ਬਰੈਂਪਟਨ ਦੇ ਵਿੱਚ, ਕਿਉਂਕਿ ਆਪਣੀ ਪੰਜਾਬੀ ਕਮਿਊਨਿਟੀ ਜੀ ਬਰੈਂਪਟਨ ਦੇ ਵਿੱਚ ਹੈਗੀ ਹੈ। ਸੋ ਇਹ ਪ੍ਰੋਜੈਕਟ ਜਿਹੜਾ ਹੈਗਾ ਇਸ ਐਟ ਅ ਵੈਰੀ ਗੁੱਡ ਲੋਕੇਸ਼ਨ ਇਨ ਬਰੈਂਪਟਨ, ਹਾਈਵੇ 410 ਐਂਡ ਮੇਫੀਲਡ ਦਾ ਏਰੀਆ ਪੈਂਦਾ। ਇਟ ਇਜ਼ ਰਾਈਟ ਔਨ ਦ ਨਾਰਥ ਈਸਟ ਕਾਰਨਰ ਆਫ ਕੰਟਰੀ ਸਾਈਡ ਐਂਡ ਹਾਰਟ ਲੇਕ। ਦ ਐਗਜ਼ੈਕਟ ਲੋਕੇਸ਼ਨ ਇਜ਼ ਕੰਟਰੀ ਸਾਈਡ ਐਂਡ ਹਾਰਟ ਲੇਕ, ਨਾਰਥ ਈਸਟ ਕਾਰਨਰ। 410 ਤੇ ਮੇਫੀਲਡ ਦੀ ਪਾਕਟ ਪੈਂਦੀ ਹੈ। ਉੱਥੇ ਆਲਮੋਸਟ 30 ਏਕੜਸ ਦੇ ਵਿੱਚ ਇੰਡਸਟਰੀਅਲ ਪਾਰਕ ਬਣ ਰਿਹਾ। ਬਿਲਕੁਲ। ਤੇ ਉਸ ਪਾਰਕ ਦੇ ਵਿੱਚ there are 7 buildings in total, ਜਿਹਦੇ ਵਿੱਚ 5 buildings are just for lease, ਜਿੱਥੇ 1 ਲੱਖ ਸਕੁਅਰ ਫੁੱਟ ਤੋਂ ਲੈ ਕੇ 1.5-2 ਲੱਖ ਸਕੁਅਰ ਫੁੱਟ ਦੀ ਜੇ ਕਿਸੇ ਨੇ ਲੀਜ਼ ਕਰਨਾ with 40 feet clear height, ਉਹ ਵੀ ਆਪਸ਼ਨਸ ਅਵੇਲੇਬਲ ਹੈਗੀਆਂ। ਤੇ ਮਿਨੀਮਮ ਸਾਈਜ਼ ਜੇ ਕਿਸੇ ਨੇ ਲੀਜ਼ ਕਰਨਾ ਉੱਥੇ ਤਾਂ 50,000 ਸਕੁਅਰ ਫੁੱਟ 55,000 ਸਕੁਅਰ ਫੀਟ ਤੱਕ ਵੀ ਅਰੇਂਜ ਕੀਤਾ ਜਾ ਸਕਦਾ। ਤੇ lots of ਪੰਜਾਬੀਜ਼ ਇਨ ਟਰੱਕਿੰਗ ਇੰਡਸਟਰੀ, ਉਹ ਅਸੀਂ ਪਿਛਲੇ 10 ਸਾਲਾਂ 'ਚ ਦੇਖਿਆ, ਉਹ ਇੰਨਾ ਕੁ ਉਹਨਾਂ ਦਾ ਕੰਮ ਰੱਬ ਦੀ ਮਿਹਰ ਨਾਲ ਉੱਪਰ ਗਿਆ। From 5,000 square feet, they have ended up leasing or even buying big warehouses up to 100,000, 150,000 square feet. So ਕਈਆਂ ਦੀ ਰਿਕੁਆਇਰਮੈਂਟ ਇਹ ਵੀ ਹੋ ਸਕਦੀ ਹੈ ਕਿ we just want to lease, we cannot buy, so ਉਹ ਵੀ ਆਪਸ਼ਨ ਸਾਡੇ ਕੋਲ ਅਵੇਲੇਬਲ ਹੈਗੀਆਂ, ਕਿਉਂਕਿ ਉਹ ਇੰਡਸਟਰੀਅਲ ਪਾਰਕ it is almost on 30 acres. ਉਹਦੇ ਵਿੱਚ ਹੁਣ 2 ਬਿਲਡਿੰਗਾਂ ਜਿਹੜੀਆਂ ਹੈਗੀਆਂ they are condo buildings।
ਦੋ ਬਿਲਡਿੰਗਾਂ they are facing exactly on countryside, right on the corner of Heart Lake and countryside. These two buildings are facing countryside. ਜਿਹੜੀਆਂ ਬਿਲਡਿੰਗਸ ਬਣ ਰਹੀਆਂ state of the art buildings, very good features, 28 feet clear height. Very hard to find in any condo development with 28 feet clear height. ਸਾਡੇ ਜਿਹੜੇ ਪਹਿਲਾਂ ਵੀ ਪ੍ਰੋਜੈਕਟਸ ਅਸੀਂ ਕੀਤੇ ਜਿਹੜੇ ਕਈਆਂ 24 ਸੀਗਾ, ਕਈਆਂ 20 ਸੀਗਾ, ਕਈਆਂ 22 ਸੀਗਾ. This building especially ਆਪਾਂ ਡਿਵੈਲਪਰ ਨੂੰ ਕਹਿ ਕੇ ਕਿ ਵੀ this is the need of our community, so we should have minimum 28 feet clear height. ਇਹਦੇ 'ਚ ਕਈ ਫੀਚਰਸ ਅਸੀਂ ਸਪੈਸ਼ਲ ਕਹਿ ਕੇ ਬਿਲਡਰ ਤੋਂ ਲਏ ਸੀਗੇ for this project, which does include this height. ਜਿਹਦੇ 'ਚ ਆਪਾਂ ਇੱਕ ਮੈਂ ਐਗਜ਼ਾਮਪਲ ਦੇਣਾ ਚਾਹੂੰਗਾ. ਇੱਕ ਪ੍ਰੋਜੈਕਟ ਕੀਤਾ ਸੀਗਾ 3 years ago right on the corner of Steels and Heritage. ਉਹ ਉੱਥੇ ਵੀ ਦੋ ਬਿਲਡਿੰਗਸ ਬਣੀਆਂ ਸੀਗੀਆਂ 10 and 20 light beam terrace. Beautiful buildings. ਇਹ ਵੀ same developer ਹੈ, Berkshire Developments and Fiera Capital. They are very reputed builders and they have done lots of projects, and we are their exclusive agents for these kind of projects where we are selling the condo units, industrial, mainly industrial units ਹੀ ਅਸੀਂ ਵੇਚਦੇ ਹਾਂ ਉਹਨਾਂ ਵਾਸਤੇ ਤੇ they specialize into this industry. ਤੇ ਜਿਹੜਾ ਹਾਰਟਲੇ ਦਾ ਪ੍ਰੋਜੈਕਟ ਹੈਗਾ ਉੱਥੇ ਸਾਡੇ ਕੋਲ ਯੂਨਿਟਸ ਜਿਹੜੇ ਹੈਗੇ ਆ they are starting from 3895 square feet, 33,895 square feet, and we can combine 2 or 3 ਜੇ ਕਿਸੇ ਨੇ ਜੇ 4000 ਨਹੀਂ ਲੈਣਾ, 8000 ਲੈਣਾ, 12000 square foot ਲੈਣਾ, ਉਹ ਕੰਬਾਈਨ ਕਰ ਸਕਦੇ ਆ. So there were 2 buildings. One building is sold out. In one building we are left with 6 units now. They up to 6 units. If somebody wants to buy, they can call us, they can approach us. Every unit does come with dock level door, and the parking ratio here is very good. ਇਹ ਮੈਂ ਫੀਚਰ ਜ਼ਰੂਰ ਹਾਈਲਾਈਟ ਕਰੂੰਗਾ. ਆਮ ਤੌਰ ਤੇ ਇੰਡਸਟਰੀਅਲ ਬਿਲਡਿੰਗਸ ਦੇ ਵਿੱਚ developers they go with minimum required parking ratio by the city. Minimum ratio ਹੁੰਦੀ ਹੈ almost 1.2 per 1000 square feet. But here we got almost close to 2 parking spots per 1000 square feet, which is almost more than double than what is required by the city. ਉਹਦੇ ਨਾਲ ਕੀ ਹੁੰਦਾ, ਕਈ businesses ਜਿਹੜੇ ਹੁੰਦੇ ਆ which are not really heavy on parking but food processing ਵਾਲੇ ਹੋ ਗਏ ਜਿੱਦਾਂ ਹੈ ਨਾ, they can have catering at the front, but then if they are doing catering or takeout at the front, they do need parking as well for their visitors. So ਇਹ ਸਾਰੀਆਂ ਚੀਜ਼ਾਂ ਨੂੰ ਅਸੀਂ ਫੋਕਸ ਕਰਕੇ ਹੀ ਡਿਜ਼ਾਈਨਿੰਗ ਕੀਤੀ ਸੀਗੀ ਬਿਲਡਿੰਗ ਦੀ. ਪਹਿਲਾਂ ਬਿਲਡਿੰਗਸ ਪ੍ਰਪੋਜ਼ ਸੀਗੀਆਂ they were in the interior part of the whole industrial park, but we made sure that we moved those 2 buildings with the maximum exposure. The exposure ਸੀਗਾ countryside ਤੇ, so that's why we have these 2 buildings facing countryside, beautiful buildings. Again ਕਿਸੇ ਨੇ ਜੇ ਇਸ ਪ੍ਰੋਜੈਕਟ ਬਾਰੇ ਇਨਫੋਰਮੇਸ਼ਨ ਲੈਣੀ ਹੈ, do call us ਜਾਂ ਸਾਡੀ ਵੈਬਸਾਈਟ city brokers CITI brokers.ca ਜਾਂ ontario commercial.ca ਤੇ ਇਨਫੋਰਮੇਸ਼ਨ ਲੈ ਸਕਦੇ ਆ. ਸਾਡੇ ਸਾਰੇ ਹੀ ਪ੍ਰੋਜੈਕਟਸ every time they are updated. ਕੋਈ ਵੀ ਯੂਨਿਟ ਵਿਕਦਾ they are updated accordingly. So ਪੂਰੀ ਇਨਫੋਰਮੇਸ਼ਨ ਲੈ ਸਕਦੇ. They can call us or our team. We have 5 brokers in our 5 agents in our brokerage who are full-time working in this industrial line. Plus ਜੇ residential ਦਾ ਵੀ ਕੋਈ ਕਿਸੇ ਨੇ ਕੋਈ ਕਰਨਾ, we don't say that we don't do that, but we do specialize in commercial property. ਤੁਹਾਡੀ ਜਿਹੜੀ ਲੋਕੇਸ਼ਨ ਹੈ ਬਿਲਕੁਲ ਬਹੁਤ ਵਧੀਆ. ਦਰਸ਼ਕਾਂ ਨੂੰ ਦੱਸਣਾ ਚਾਹੂੰਗਾ ਕਿ 2 ਐਗਜ਼ੈਕਟ ਜਿਹੜੇ ਹੈਗੇ ਆ 410 ਦੇ ਸੈਂਡਲਵੁੱਡ ਤੋਂ ਹੈ, ਫਿਰ ਮੇਫੀਲਡ ਵੀ ਨਾਲ ਲੱਗਦਾ ਹੈਗਾ. ਇੱਕ ਪ੍ਰਾਈਮ ਲੋਕੇਸ਼ਨ ਹੈ ਕੈਲੇਡਨ ਵੀ ਕੋਲ ਹੈਗੀ. ਈਵਨ ਕੈਲੇਡਨ ਦੇ ਵਿੱਚ ਕਈ ਸਾਡੇ ਟਰੱਕਸ ਦੇ ਜਿਹੜੇ ਬੜੀਆਂ ਕੰਪਨੀਆਂ ਦੇ ਰਹਿੰਦੇ ਹੈਗੇ ਆ. ਅਗਰ ਉਹ ਆਪਣਾ ਐਕਸਟੈਂਡਡ ਬਿਜ਼ਨਸ ਕਰਨਾ ਚਾਹੁੰਦੇ ਬਿਲਕੁਲ ਇਹ ਇੱਕ ਤਰ੍ਹਾਂ ਦਾ ਬਹੁਤ ਵਧੀਆ ਓਪਰਚੁਨਿਟੀ ਹੈ. ਸਟਾਰਟਅਪਸ ਜਿਹੜੀਆਂ ਗੱਲਾਂ ਬਾਤਾਂ ਚੱਲ ਰਹੀਆਂ, ਅਗਰ ਤੁਸੀਂ ਵੇਅਰ ਹਾਊਸਿੰਗ ਦਾ ਕੰਮ ਕਰ ਰਹੇ ਹੋ, ਪੈਕੇਜਿੰਗ ਜਾਂ ਵੇਅਰ ਹਾਊਸਿੰਗ ਫੂਡ ਪ੍ਰੋਸੈਸਿੰਗ ਦਾ ਜਿਹੜਾ ਕੰਮ ਕਰ ਰਹੇ ਹੋ, ਦੈਟਸ ਅ ਵੈਰੀ ਆਈਡਲ ਹੈ ਤੁਸੀਂ. ਆਈ ਵੁੱਡ ਸੇ ਇੰਡਸਟਰੀਅਲ ਇਜ਼ ਨਿਊ ਰਿਟੇਲ. ਯਾ ਕਿਉਂਕਿ ਜਿਹੜਾ ਈ-ਕਾਮਰਸ ਕਰਕੇ ਨਾ ਬੜੀ it has evolved a lot. Retail 'ਚ ਕੀ ਹੁੰਦਾ ਕਿ you can just doing retail, ਤੁਸੀਂ ਜੇ ਕੱਲ ਨੂੰ supposingly ਵੇਅਰ ਹਾਊਸਿੰਗ ਕਰਨੀ ਆ ਜਾਂ ਕੁਝ ਵੀ ਕਰਨਾ ਤੁਸੀਂ ਕਰ ਨਹੀਂ ਸਕਦੇ ਕਿਉਂਕਿ ਟਰੱਕਸ ਨਹੀਂ ਆ ਸਕਦੇ ਪਿੱਛੇ. ਤੇ ਆਮ ਤੌਰ ਤੇ ਜਿੰਨੇ ਰੀਟੇਲ ਪਲਾਜ਼ਾ ਬਣਦੇ ਆ, and to maximize the GFA, like you know every developer they go with like ਜੇ ਪਿੱਛੇ shipping ਨਾ ਹੋਵੇ they don't care. So ਇਹ ਪਿੱਛੇ ਟ੍ਰੈਂਡ ਚੱਲ ਪਿਆ. ਤੇ ਇੰਡਸਟਰੀਅਲ ਵਿੱਚ ਕੀ ਆ,
every industrial unit you can still do retail, like as an ancillary use 10 to 15% allow ਹੁੰਦਾ। ਸਪੋਜ਼ਿੰਗਲੀ ਤੁਸੀਂ 3000 ਸਕੁਅਰ ਫੁੱਟ ਦਾ ਯੂਨਿਟ ਬਾਏ ਕਰ ਰਹੇ ਹੋ, 4000 ਸਕੁਅਰ ਫੁੱਟ ਦਾ ਯੂਨਿਟ ਬਾਏ ਕਰ ਰਹੇ ਹੋ, ਜੇ 15% ਰੀਟੇਲ ਅਲਾਉਡ ਹੈ, ਸੋ ਯੂ ਆਰ ਆਲਮੋਸਟ ਡੂਇੰਗ 600 ਸਕੁਅਰ ਫੁੱਟ ਪਰ ਯੂਨਿਟ ਰੀਟੇਲ। ਤੇ ਅੱਜ ਕੱਲ੍ਹ ਬੜੇ ਯੂਜ਼ਸ ਮੈਂ ਇਹ 'ਚ ਦੇਖੇ ਜਿੱਥੇ ਤੁਹਾਨੂੰ ਇਹ ਤੋਂ ਵੱਧ ਜਗ੍ਹਾ ਲੋੜ ਨਹੀਂ ਹੁੰਦੀ। ਸੋ ਆਲ ਯੂ ਹੈਵ ਟੂ ਹੈਵ ਇਜ਼ ਦ ਸ਼ੋਰੂਮ ਸਪੇਸ ਐਟ ਦ ਫਰੰਟ ਐਂਡ ਪਲੱਸ ਯੂ ਹੈਵ ਫੁੱਲ ਰੈਕਿੰਗ ਸਿਸਟਮ ਐਟ ਦ ਬੈਕ ਵੇਅਰ ਯੂ ਕੈਨ ਡੂ ਵੇਅਰ ਹਾਊਸਿੰਗ। ਤੁਹਾਡੀ ਹੁਣ ਜਿੱਥੇ ਆ ਜਿਹੜਾ ਪ੍ਰੋਜੈਕਟ ਹੈਗਾ 28 ਫੀਟ ਕਲੀਅਰ ਹਾਈਟ ਹੈ। Vertically, it is almost double than any other retail or industrial unit you are buying in the market. ਤੇ ਤੁਸੀਂ ਜੇ supposingly ਤੁਹਾਨੂੰ 14 ਫੁੱਟ ਜਿਹੜੇ 14 to 16 feet is very commonly found in industrial, but here we have 28. So vertical space ਸਾਡੀ double ਹੈ। So ਜੇ ਤੁਸੀਂ ਜਿੰਨੇ ਵੀ ਪੈਸੇ ਪੇ ਕਰ ਰਹੇ ਹੋ here, but ਤੁਸੀਂ space almost double, ਤੁਸੀਂ utilization ਤੁਹਾਡੀ double ਹੋ ਜਾਂਦੀ ਹੈ। ਬਿਲਕੁਲ। ਐਮ ਸਾਹਿਬ ਮੈਂ ਜ਼ਰੂਰ ਪੁੱਛਣਾ ਚਾਹੂੰਗਾ ਡਿਫਰੈਂਸ ਬਿਟਵੀਨ ਕਮਰਸ਼ੀਅਲ ਤੇ ਰੀਅਲ ਸਟੇਟ ਫਾਈਨੈਂਸਿੰਗ ਦਾ, ਇਹਦੇ ਬਾਰੇ ਜ਼ਰੂਰ ਦੱਸੋ ਸਾਡੇ ਦਰਸ਼ਕਾਂ ਨੂੰ, ਇਹਦੇ ਥੋੜਾ ਜਿਹਾ ਕਲੈਰਿਟੀ ਨਹੀਂ ਹੈਗੀ, ਪਲੀਜ਼ ਇਹਦੇ ਬਾਰੇ ਦੱਸੋ। ਹਾਂਜੀ, ਜਿਸ ਤਰ੍ਹਾਂ ਰੈਜ਼ੀਡੈਂਸ਼ੀਅਲ ਫਾਈਨੈਂਸਿੰਗ ਜਿਹੜੀ ਹੁੰਦੀ ਹੈ ਉਹ ਐਜ਼ ਯੂ ਨੋ ਕਿ ਲੋਕੀ 5% ਨਾਲ ਵੀ ਹੋ ਜਾਂਦੀ ਹੈ ਡਿਪੈਂਡਿੰਗ ਔਨ ਯੋਰ ਇਨਕਮ ਐਂਡ ਸਿਚੁਏਸ਼ਨ, 10% ਡਾਊਨ ਵੀ ਹੋ ਜਾਂਦੀ ਹੈ। ਜਿਹੜੀ ਕਮਰਸ਼ੀਅਲ ਰੀਅਲ ਸਟੇਟ ਦੀ ਫਾਈਨੈਂਸਿੰਗ ਹੈਗੀ ਹੈ ਇਟਸ ਕੁਆਇਟ ਡਿਫਰੈਂਟ। ਇਹਦੇ ਵਿੱਚ ਡਿਪੈਂਡ ਕਰਦਾ ਕਿ ਤੁਹਾਡਾ ਇੰਟੈਂਸ਼ਨ ਕੀ ਹੈਗਾ, ਬਿਜ਼ਨਸ ਕਰਨ ਦਾ ਹੈਗਾ, ਰੈਂਟ ਆਊਟ ਕਰਨ ਦਾ ਹੈਗਾ, ਬਿਜ਼ਨਸ ਦੀ ਹਿਸਟਰੀ ਕਿੰਨੀ ਹੈਗੀ ਹੈ, ਅੱਛਾ ਕਿਹੜੇ ਬੈਂਕ ਦੇ ਕੋਲੋਂ ਤੁਸੀਂ ਫਾਈਨੈਂਸਿੰਗ ਲੈਣਾ ਚਾਹੁੰਦੇ ਹੋ। ਸੋ ਵੀ ਹੈਵ ਡਿਫਰੈਂਟ ਆਪਸ਼ਨਸ। ਜਿਹੜੀ ਸਾਡੀ ਬ੍ਰੋਕਰੇਜ ਹੈਗੀ, ਸਾਡੀ ਟੀਮ ਹੈਗੀ, ਵੀ ਵਰਕ ਵਿਦ ਆਲ ਦਾ ਮੇਜਰ ਬੈਂਕਸ। ਤੇ ਉਹਦੇ ਇਲਾਵਾ ਜਿਹੜੇ ਸੈਕੰਡਰੀ ਸੋਰਸਿਸ ਹੈਗੇ ਨੇ ਫਾਈਨੈਂਸਿੰਗ ਦੇ, ਵੀ ਵਰਕ ਵਿਦ ਆਲ ਆਫ ਦੈਮ ਐਜ਼ ਵੈਲ। ਤੇ ਕਮਰਸ਼ੀਅਲ ਦੇ ਵਿੱਚ ਇੱਦਾਂ ਹੁੰਦਾ ਕਿ ਲੈਟਸ ਸੇ ਕਿ ਤੁਹਾਡਾ ਅੱਛਾ ਬਿਜ਼ਨਸ ਹੈਗਾ, ਉਹਦੀ ਬਿਜ਼ਨਸ ਹਿਸਟਰੀ ਹੈਗੀ ਹੈ, you can get financing with even 10% down payment। ਪਰ ਇਹਦੇ ਵਿੱਚ ਬਹੁਤ ਜ਼ਰੂਰੀ ਹੈਗਾ ਕਿ ਤੁਹਾਡੀ ਬਿਜ਼ਨਸ ਹਿਸਟਰੀ ਹੋਏ, ਸਕਸੈਸਫੁਲ ਬਿਜ਼ਨਸ ਦੀ ਹਿਸਟਰੀ ਹੋਏ, ਤੇ ਫਾਈਨੈਂਸ਼ੀਅਲੀ ਸਟਰੋਂਗ ਹੋ, ਤੇ ਅੱਗੇ ਦਾ ਬਿਜ਼ਨਸ ਪਲਾਨ ਤੁਹਾਡੇ ਕੋਲ ਹੋਏ। ਸੋ देयर आर banks which can do financing with 10% down payment। ਲੇਕਿਨ if you are planning to rent out the commercial property, then you need minimum 35% down payment। so that is a big difference। residential market ਦੇ ਵਿੱਚ ਅਗਰ ਤੁਸੀਂ ਇਨਵੈਸਟ ਕਰ ਰਹੇ ਹੋ ਤੇ normally banks ask for 25%। लेकिन कमर्शियल ਦੇ ਵਿੱਚ if you are renting out then you need minimum 35% down payment। लेकिन अगर ਤੁਸੀਂ ਆਪ ਦੇ ਕੰਮ ਵਾਸਤੇ ਲੈ ਰਹੇ ਹੋ so then you can get with at least 10%, but in most of the cases you need 15 to 25% down payment। ਜੀ ਬਿਲਕੁਲ। ਮੈਂ ਜ਼ਰੂਰ ਪੁੱਛਣਾ ਚਾਹੂੰਗਾ ਚੌਹਾਨ ਸਾਹਿਬ ਤੁਹਾਨੂੰ, ਇਨਵੈਸਟਰਸ ਕਿਆ ਹੁਣ ਟਾਈਮ ਹੈ ਕਿ ਬਾਏ ਕਰ ਸਕਦੇ? ਕਈ ਵਾਰ ਅਗਰ ਦੇਖਿਆ ਜਾਵੇ ਕਈ ਇਨਵੈਸਟਰਸ, ਕਈ ਜਿਹੜੇ ਬਾਇਰਸ ਹੈਗੇ ਆ, ਉਹਦੇ ਵਿੱਚ ਉਹਨਾਂ ਵਿੱਚ ਜ਼ਰੂਰ ਇਹ ਫੀਲਿੰਗ ਆ ਰਹੀ ਹੈਗੀ ਹੈ ਮਾਰਕੀਟ ਦੀ ਜਿਹੜੀ ਸਿਚੁਏਸ਼ਨ ਜਿਹੜੀ ਚੱਲ ਰਹੀ ਹੈਗੀ ਹੈ ਕਿ ਮੋਰਗੇਜਿਸ ਰੇਟ ਅਪ ਡਾਊਨ ਹੋ ਗਏ, ਕਈਆਂ ਦੇ ਪ੍ਰਾਈਸਿਸ ਡਾਊਨ ਹੋ ਗਏ, ਬਟ ਫॉर ए ਇਨਵੈਸਟਰ ਐਂਡ ਫॉर ए ਬਾਇਰ ਇਟਸ ਅ ਟਾਈਮ ਟੂ ਬਾਏ ਕਮਰਸ਼ੀਅਲ ਪ੍ਰੋਪਰਟੀ, ਕਿਆ ਤੁਸੀਂ ਕਹਿੰਦੇ? ਹਾਂਜੀ, ਇਹ ਜੀ ਬੜਾ ਵਧੀਆ ਕੁਐਸਚਨ ਹੈ ਤੁਹਾਡਾ। Actually, it is a burning topic for every household, whether it's the right time to buy or invest in real estate। Lots of people do think that the real estate industry it is going down, market thale ja rahi hai, and I don't disagree। Market ਜ਼ਰੂਰ correct ਹੋ ਰਹੀ ਹੈ, especially residential sector, ਤੇ ਉਹਦੀ correction ਬਣਦੀ ਵੀ ਸੀ। ਜਿੱਦਾਂ ਪਹਿਲਾਂ ਸਾਹਿਬ ਨੇ ਦੱਸਿਆ ਕਿ ਵੀ ਇੱਥੇ ਰੈਜ਼ੀਡੈਂਸ਼ੀਅਲ ਦੇ ਵਿੱਚ ਜਿਹੜਾ ਵੀ ਕੋਈ ਬੰਦਾ ਜਿਹਦੇ ਕੋਲ ਸਪੋਜ਼ਿੰਗਲੀ ਹੋਮ ਐਕਟੀਵਿਟੀ ਬਣ ਗਈ ਸੀ ਜਾਂ ਥੋੜ੍ਹੇ ਪੈਸੇ ਇਕੱਠੇ ਹੋਏ ਸੀਗੇ, ਤਾਂ ਈਜ਼ੀਐਸਟ ਵੇ ਇਜ਼ ਗੋ ਐਂਡ ਬੁੱਕ ਅ ਹਾਊਸ ਔਰ ਹੈਵ ਅ ਹਾਊਸ ਐਂਡ ਤੇ ਤੁਹਾਨੂੰ ਈਜ਼ੀਲੀ ਅਸੈਸੀਬਲ ਵੀ ਹੈਗਾ, ਹੈ ਨਾ। ਤੇ ਉਹਦੇ ਕਰਕੇ ਲੋਟਸ ਆਫ ਪੀਪਲ ਐਂਟਰਡ ਦਿਸ ਮਾਰਕੀਟ, ਤੇ ਉਹ ਇੱਕ ਫੋਮੋ ਫੈਕਟਰੀ ਵਿੱਚ ਆ ਗਿਆ ਸੀਗਾ। ਸੋ ਲੋਟਸ ਆਫ ਪੀਪਲ ਹੈਡ ਦੈਟ ਥਿੰਗ ਇਨ ਮਾਈਂਡ ਕਿ ਵੀ ਮੇਰੇ ਫਲਾਣੇ ਦੇ ਪੈਸੇ ਬਣ ਗਏ, ਕਿਸੇ ਰਿਸ਼ਤੇਦਾਰ ਨੇ ਪੈਸੇ ਬਣਾਣੇ, ਮੇਰੇ ਨਹੀਂ ਬਣੇ। ਸੋ ਲੋਟਸ ਆਫ ਪੀਪਲ ਜੰਪਡ ਇਨਟੂ ਦਿਸ frenzy in the last 2 years। Oh, frenzy that is over। So but that is we are talking about residential sector। commercial ਦੇ ਵਿੱਚ I would say ਜਿਹੜਾ industrial ਹੈਗਾ, ਜੇ ਆਪਾਂ stats check ਕਰੀਏ, we are still close to 1%, less than 1% vacancy rate, and that is phenomenal। ਇਹ ਮਤਲਬ ਪਿੱਛੇ millions of square feet add ਹੋਏ ਆ in industrial space, but still ਜਿੰਨੀ ਸਪਲਾਈ ਆ ਰਹੀ ਹੈ ਉਸ ਤੋਂ ਬਾਅਦ ਡਿਮਾਂਡ ਕ੍ਰੀਏਟ ਹੋ ਰਹੀ ਹੈ। ਤੇ ਉਹਦੇ ਕਰਕੇ ਕੀ ਹੋ ਰਿਹਾ ਕਿ ਇੰਡਸਟਰੀਅਲ ਇਜ਼ ਨਾਟ ਸਲੋਇੰਗ ਡਾਊਨ। ਇੱਕ ਫਾਇਦਾ ਜ਼ਰੂਰ ਹੈਗਾ ਇੰਡਸਟਰੀਅਲ ਦੇ ਵਿੱਚ, ਜਿਹੜੀ ਕਰੈਕਸ਼ਨ ਹੋ ਰਹੀ ਹੈ ਉਹਦਾ ਇਹ ਫਾਇਦਾ ਜ਼ਰੂਰ ਹੋਇਆ ਕਿ ਪਹਿਲਾਂ ਕੀ ਹੁੰਦਾ ਸੀ, ਜਿਹੜੇ ਵੀ ਸਾਡੇ ਪ੍ਰੋਜੈਕਟਸ ਹੁੰਦੇ ਸੀਗੇ ਉਹਦੇ ਵਿੱਚ ਜਿਹੜੀ ਪ੍ਰਾਈਸ ਆਪਾਂ ਕਹਿਤੀ
ਡਿਵੈਲਪਰ ਨੇ ਉਹਦੇ ਵਿੱਚ ਨੈਗੋਸੀਏਸ਼ਨ ਨਹੀਂ ਸੀ ਹੁੰਦੀ ਦੇ ਆਲਵੇਜ਼ ਕੈਪਟ ਔਨ ਗੋਇੰਗ ਅਪ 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 ਉਹਦੇ ਕਰਕੇ ਕੀ ਹੁੰਦਾ ਸੀ ਕਈ ਬੰਦੇ ਫਰਸਟ੍ਰੇਟ ਹੋ ਜਾਂਦੇ ਸੀ ਐਂਡ ਦੇ ਯੂਜ਼ ਟੂ ਲੈਫਟ ਬਿਹਾਈਂਡ ਕਿ ਯੂ ਨੋ ਵਾਟ ਆਪਾਂ ਯਾਰ ਹੁਣ ਰਹਿਣ ਦੀਏ ਬਾਅਦ 'ਚ ਲੈ ਲਾਂਗੇ ਉਹਦੇ ਨਾਲ ਕੀ ਹੋਇਆ ਲੋਟਸ ਆਫ ਐਂਡ ਯੂਜ਼ਰਸ ਹੂ ਰੀਅਲੀ ਨੀਡਡ ਟੂ ਬਾਏ who could buy at a very good price 2 years ago but now they can't even touch it ਕਿਉਂ ਕਿਉਂਕਿ ਇਹਦੇ 'ਚ ਮੈਂ ਇਹ ਨਹੀਂ ਕਹੂੰਗਾ ਕਿ ਵੀ ਪ੍ਰਾਈਸਿਸ ਜਿਹੜੀਆਂ ਵਧੀਆਂ ਡਿਵੈਲਪਰਸ ਨੇ ਵਧਾਤੀਆਂ the prices the cost structure has gone up so much ਜਿਹੜੀ ਇੱਕ ਲੈਂਡ ਹੈ ਜਿਹੜੀ ਲੈਂਡ ਅਵੇਲੇਬਲ ਸੀ ਅੱਜ ਤੋਂ 3 ਸਾਲ ਪਹਿਲਾਂ ਸੇਮ ਲੈਂਡ ਇਜ਼ ਅਵੇਲੇਬਲ ਇਨ GTA 4 times ਜਿਹੜੀ ਕਾਸਟ ਤੁਹਾਡੀ ਕੰਸਟਰਕਸ਼ਨ ਦੀ ਹੈਗੀ ਇਟ ਹੈਜ਼ ਗੋਨ ਡਬਲ ਸੋ ਜਿਹੜਾ ਡਿਵੈਲਪਰਸ ਦਾ ਪ੍ਰੋਫਿਟ ਵੀ ਸਕਵੀਜ਼ ਹੋਇਆ ਬਟ ਸਟਿਲ ਸਾਡੇ ਕਈ ਪ੍ਰੋਜੈਕਟਸ ਜਿਹੜੇ ਅਸੀਂ ਚੰਗੇ ਟਾਈਮ ਤੇ ਬਾਏ ਕੀਤੇ ਹੋਏ ਸੀਗੇ ਸੋ ਵੀ ਆਰ ਏਬਲ ਟੂ ਪਾਸ ਔਨ ਦੈਟ ਜਿਹੜੀ ਹੈਗੀ ਆ ਸੇਵਿੰਗ ਔਨ ਟੂ ਦ ਬਾਇਰਸ ਕਿਉਂਕਿ ਡਿਵੈਲਪਰਸ ਆਰ ਨਾਟ ਲਿਸਨਿੰਗ ਦੇ ਆਰ ਨਾਓ ਲਿਸਨਿੰਗ ਬਿਫੋਰ ਦੇ ਵਰ ਨਾਟ ਹੁਣ ਉਹਦੇ ਨਾਲ ਕੀ ਹੈ ਕਿ ਜੇ ਕੋਈ ਬੰਦਾ ਕੋਈ ਅਜੇ ਵੀ ਐਜ਼ ਇਨਵੈਸਟਮੈਂਟ ਲੈਣਾ ਚਾਹੁੰਦਾ ਸਮ ਆਫ ਦ ਪ੍ਰੋਜੈਕਟਸ ਵੀ ਆਰ ਡੂਇੰਗ ਵਨ ਇਜ਼ ਇਨ ਟੋਰਾਂਟੋ ਉਹ ਇਨਵੈਸਟਰਸ ਵਾਸਤੇ ਮੈਂ ਇੱਥੇ ਹਾਈਲਾਈਟ ਕਰੂੰਗਾ ਜ਼ਰੂਰ ਪ੍ਰੋਜੈਕਟ ਹਾਂਜੀ ਜ਼ਰੂਰ ਉਹ ਹੈਗਾ ਜੀ ਵਾਰਡਨ ਐਂਡ ਸੇਂਟ ਕਲੀਅਰ ਐਂਡ ਇਟਸ ਗੋਲਡਨ ਮਾਈਲ ਏਰੀਆ ਇਸ ਸਾਊਥ ਆਫ ਐਗਲਿੰਟਨ ਨਾਰਥ ਆਫ ਸੇਂਟ ਕਲੀਅਰ ਵਾਰਡਨ ਤੋਂ ਸਟਰੀਟ ਨਿਕਲਦੀ ਹੈ ਅਪਟਨ ਰੋਡ ਤੇ ਉੱਥੇ ਅਪਟਨ ਦੇ ਉੱਤੇ ਇਹ ਪ੍ਰੋਜੈਕਟ ਬਣ ਰਿਹਾ ਜੀ देयर आर 3 ਬਿਲਡਿੰਗਸ ਇਨ ਟੋਟਲ ਤੇ 22 ਫੀਟ ਕਲੀਅਰ ਹਾਈਟ ਆਲ ਡਰਾਈਵ-ਇਨ ਡੋਰਸ ਮਾਡਰਨ ਫੀਚਰਸ ਉੱਥੇ ਸਾਡੀ ਜਿਹੜੀ ਸਟਾਰਟਿੰਗ ਪ੍ਰਾਈਸ ਹੈਗੀ ਹੈ ਇਸ ਕਲੋਜ਼ ਟੂ 500 ਪਰ ਸਕੁਆਇਰ ਫੁੱਟ over there our launch we were expecting कि भी ये 580 ਦੇ ਲਾਗੇ launch ਹੋਊਗੀ but keeping in mind कि market ਥੋੜੀ ਜਿਹੀ shift ਹੋਈ ਹੈ so the price ਅਸੀਂ ਡਿਵੈਲਪਰ ਨੇ ਇੰਨੀ ਨਹੀਂ ਵਧਾਈ so they kept the same price ਸਾਡੇ ਜਿੰਨੇ ਵੀ ਯੂਨਿਟਸ ਵਿਕੇ ਹੈ the before the strategy was or had been for any pre-construction project कि every few units the price we used to raise ਉਹਦੇ ਨਾਲ ਕੀ ਹੁੰਦਾ ਸੀਗਾ ਕਿ ਵੀ there were like lots of buyers and lots of interest so like you know prices were going up like that too ਹੁਣ ਕੀ ਹੈ ਕਿ prices still they go up but we don't try to increase a lot so ਜਿਹੜਾ ਫਾਇਦਾ ਹੈਗਾ ਬਾਇਰ ਨੂੰ ਹੋਵੇ ਉਹਦਾ ਕਾਰਨ ਇਹ ਹੈ ਕਿ ਜਿਹੜਾ ਅਸੀਂ ਜਿਹੜਾ ਪ੍ਰੋਜੈਕਟ ਮੈਂ ਅਪਟਨ ਦੀ ਗੱਲ ਕਰ ਰਿਹਾ ਇਹ ਹੈਗਾ ਜੀ ਆਲਮੋਸਟ 500 ਦੇ ਲਾਗੇ ਪਰ ਸਕੁਆਇਰ ਫੁੱਟ ਹੈ ਜੀ ਉੱਥੇ ਜਿਹੜੀ ਪ੍ਰਾਈਸ ਜਿਹੜੀ ਐਪਰੀਸੀਏਸ਼ਨ ਅਸੀਂ ਦੇਖ ਰਹੇ ਹਾਂ ਮਿਨੀਮਮ 100 ਪਲੱਸ ਐਪਰੀਸੀਏਸ਼ਨ ਦੇਖ ਰਹੇ ਹਾਂ ਕਿਉਂਕਿ ਜਿਹੜੇ ਪੁਰਾਣੇ ਪ੍ਰੋਜੈਕਟਸ ਵੀ ਹੈਗੇ ਆ ਜਿਹੜੇ ਵਿਕਦੇ ਆ ਜਾਂ ਜਿਹਦੇ ਸੀਲਿੰਗ ਹਾਈਟ ਇਜ਼ ਓਨਲੀ 14 ਫੀਟ ਕਲੀਅਰ ਔਰ ਨਾਟ ਇਵਨ 14 ਇਨ ਟੋਰਾਂਟੋ ਆਈ ਹੈਵ ਸੀਨ ਪ੍ਰੋਜੈਕਟਸ ਵਿਦ ਓਨਲੀ 12 ਫੀਟ ਕਲੀਅਰ ਹਾਈਟ ਉੱਥੇ ਵੀ 500 ਤੋਂ ਉੱਤੇ ਰੇਟ ਹੈਗਾ ਐਂਡ ਇਟਸ ਐਨ ਇਨਫਿਲ ਸਾਈਟ ਵੈਰੀ ਹਾਰਡ ਟੂ ਫਾਈਂਡ ਸਾਈਟਸ ਇਨ ਟੋਰਾਂਟੋ ਇਹ ਸਾਈਟ ਜਿਹੜੀ ਹੈਗੀ ਅਗੇਨ ਵਿਦ ਬ੍ਰੈਂਡ ਨਿਊ ਫੀਚਰਸ 22 ਫੀਟ ਕਲੀਅਰ ਹਾਈਟ ਲੈਸ ਦੈਨ $1 million ਤੁਹਾਡੀ ਪ੍ਰਾਈਸ ਪੁਆਇੰਟ ਹੈਗੀ ਹੈ ਫॉर एवरी ਯੂਨਿਟ ਬਿਕਾਜ਼ ਦ ਯੂਨਿਟਸ ਆਰ ਵੈਰੀ ਸਮਾਲ ਵੈਰੀ ਪ੍ਰੈਕਟੀਕਲ ਸਾਈਜ਼ 1500 ਤੋਂ ਲੈ ਕੇ 2000 ਸਕੁਆਇਰ ਫੁੱਟ ਦੇ ਯੂਨਿਟਸ ਹੈਗੇ ਆ ਜੇ ਕਿਸੇ ਨੇ ਜਿੱਦਾਂ ਤੁਹਾਡਾ ਸਟੂਡੀਓਸ ਹੈਗਾ ਇੱਦਾਂ ਦਾ ਕੋਈ ਕੰਮ ਕਰਨਾ ਈਵਨ ਤੁਸੀਂ ਇੱਥੇ ਮਿਸਿਸਾਗਾ ਦੇ ਜਿੱਥੇ ਆਪਾਂ ਬੈਠੇ ਆ ਇੱਥੇ ਵੀ ਜੇ ਅੱਜ ਦੀ ਡੇਟ ਦੇ ਵਿੱਚ ਕਿਸੇ ਨੇ ਲੈਣਾ ਹੋਵੇ ਯੂਨਿਟ I don't think anybody will be able to buy less than 600 per square foot. The minimum price point for older buildings is in that range, especially smaller units. Over there, we are selling in the range of 500. So there is an upside potential big time for investors as well. ਤੇ ਜਿੱਦਾਂ ਮੈਂ ਸਾਥ ਨੇ ਦੱਸਿਆ ਕਿ landlording ਜਿਹੜੀ ਹੈਗੀ commercial landlording is very different than residential landlording. ਇਹਦੇ 'ਚ ਕੀ ਹੈ ਕਿ ਤੁਹਾਡਾ peace of mind ਇੰਨਾ ਹੈਗਾ laws are in favor. ਸੋ ਜਿਹੜੇ ਰੈਜ਼ੀਡੈਂਸ਼ੀਅਲ ਹੁਣ ਕਿੰਨੇ ਸਾਡੇ ਕਲਾਇੰਟਸ ਹੈਗੇ ਆ ਜਿਹੜੇ ਸਾਡੇ ਥਰੂ ਰੈਜ਼ੀਡੈਂਸ਼ੀਅਲ ਪ੍ਰੋਪਰਟੀਜ਼ ਬਾਏ ਕਰਦੇ ਆ ਈਵਨ ਪ੍ਰੀ ਕੰਸਟਰਕਸ਼ਨ ਲੈ ਕੇ ਦਿੱਤਾ ਸਮ ਆਫ them after 2 years they get fed up you know what ਕਹਿੰਦੇ ਕਮਲ ਜੀ ਸਾਡਾ ਯੂਨਿਟ ਵੇਚ ਦਿਓ I cannot lease I cannot deal with tenants so they do buy but they end up selling why because it's very hard to deal with tenants sometimes especially in the last 2 years COVID times were very hard on landlord ਤੇ ਉਹ ਟ੍ਰੈਂਡ ਜੇ ਡਿਸਕੰਟੀਨਿਊ ਹੋਇਆ ਉਹ ਚੱਲ ਰਿਹਾ ਸੋ ਦੈਟਸ ਵਾਈ ਤੁਸੀਂ ਕਹਿ ਰਹੇ ਹੋ ਕਿ ਕਮਰਸ਼ੀਅਲ ਪ੍ਰਾਪਰਟੀ ਦੇ ਵਿੱਚ ਜਿਹੜੇ ਲੈਂਡਲੋਰਡ ਲਾਜ਼ ਹੈ ਉਹ ਫੇਵਰ ਹੈਗੇ ਆ ਬਹੁਤ ਡਿਫਰੈਂਸ ਹੈ ਜੀ ਹਾਂਜੀ ਲੈਟ ਮੀ ਐਡ ਸਮਥਿੰਗ ਔਨ ਦਿਸ ਟੌਪਿਕ ਜਿਸ ਨਾਲ ਦੱਸਿਆ ਤੁਸੀਂ ਘਰ ਰੈਂਟ ਆਊਟ ਕੀਤਾ ਹੁਣ ਘਰ ਦੇ ਵਿੱਚ ਤੁਹਾਡੇ ਵਾਸ਼ਰੂਮਸ ਹੈ ਕਿਚਨ ਹੈ ਅਪਲਾਈਐਂਸਸ ਹੈਗੇ ਹਨਾ ਕਿਸੇ ਨੇ ਵਾਲ ਡੈਮੇਜ ਕਰਤੀ ਕਿਸੇ ਨੇ ਪੇਂਟ ਖਰਾਬ ਕਰਤਾ ਕਿਸੇ ਨੇ ਬਲਾਈਂਡ ਤੋੜਤਾ ਹਨਾ ਉਹ ਜੀ ਵਾਸ਼ਿੰਗ ਮਸ਼ੀਨ ਖਰਾਬ ਹੋ ਗਈ ਓਕੇ ਇਨ ਕਮਰਸ਼ੀਅਲ ਅਸੀਂ ਉਹਨੂੰ ਕਹਿੰਦੇ ਹਾਂ ਨੈਟ ਲੀਜ਼ ਤੁਸੀਂ ਨੈਟ ਲੀਜ਼ ਕਰ ਲਈ tenant has to take care of everything you are just renting out 4 walls
ਉਹਦੇ ਅੰਦਰ ਪੈਸਾ ਵੀ ਉਹਨੇ ਲਾਣਾ, ਸਾਰਾ ਯੂਨਿਟ ਵੀ ਉਹਨੇ ਫਿਨਿਸ਼ ਕਰਨਾ, ਇਨਵੈਸਟਮੈਂਟ ਉਹਦੀ ਆਪਣੀ ਹੋ ਜਾਂਦੀ ਕਿਉਂਕਿ ਉਹਦੇ ਆਪਣੇ ਪੈਸੇ ਲੱਗੇ, ਉਹਨੇ ਖਿਆਲ ਵੀ ਜ਼ਿਆਦਾ ਕਰਨਾ। ਉਹਦੇ ਬਾਅਦ ਯੂ ਡੂ ਅ ਨੈਟ ਲੀਜ਼, ਜਿੰਨਾ ਪ੍ਰੋਪਰਟੀ ਟੈਕਸ ਸਾਰੀ ਮੇਨਟੇਨੈਂਸ ਸਭ ਟੈਨੈਂਟ ਨੇ ਪੇ ਕਰਨੀ ਹੈ। ਨੋਟ ਲਾਈਕ ਘਰਾਂ ਵਰਗਾ ਨਹੀਂ ਕਿ ਪ੍ਰੋਪਰਟੀ ਟੈਕਸ ਤੁਸੀਂ ਪੇ ਕਰ ਰਹੇ ਹੋ ਜਾਂ ਅੰਦਰ ਖਰਚੇ ਵੀ ਤੁਸੀਂ ਕਰ ਰਹੇ ਹੋ, ਮੇਨਟੇਨੈਂਸ ਹੈ। ਸੋ ਕਮਰਸ਼ੀਅਲ ਰੈਂਟਿੰਗ ਇਜ਼ ਵੈਰੀ ਡਿਫਰੈਂਟ। ਇੱਕ ਵਾਰੀ ਜਿਹਨੂੰ ਕਮਰਸ਼ੀਅਲ ਰੈਂਟ ਆਊਟ ਕਰਨ ਦਾ ਮਜ਼ਾ ਲੱਗ ਜਾਏ ਉਹ ਫਿਰ ਦੁਬਾਰਾ ਕਰਨਾਲ ਨਹੀਂ ਜਾਂਦਾ। ਔਰ ਔਨ ਟਾਪ ਵੀ ਡੂ ਐਡਵਾਈਜ਼ ਆਰ ਕਲਾਇੰਟਸ ਕਿ ਜਦੋਂ ਵੀ ਆਪਾਂ ਕੋਈ ਲੀਜ਼ ਕਰਦੇ ਹਾਂ ਤਾਂ ਵੀ ਆਲਵੇਜ਼ ਟਰਾਈ ਟੂ ਟੇਕ security deposit as well, which is not common in residential. So residential ਦੇ ਵਿੱਚ security deposit is, I would say, missing, and here we take security deposit on top of first and last. ਬਿਲਕੁਲ। ਮੈਨੂੰ ਵੈਬਸਾਈਟਸ ਬਾਰੇ ਦੱਸੋ ਜੀ, ਸਾਡੇ ਦਰਸ਼ਕਾਂ ਨੂੰ ਦੱਸੋ ਵੈਬਸਾਈਟਸ, ਤੁਹਾਡੀ ਵੈਬਸਾਈਟ ਕੀ ਕਿੱਥੇ ਜਾ ਸਕਦੇ ਆ, ਕਿਆ ਕਿਆ ਪ੍ਰੋਜੈਕਟਸ ਹੈਗੇ ਆ? ਹਾਂਜੀ, ਸਾਡੀ ਵੈਬਸਾਈਟ ਦੀ ਸਾਰੀ ਇਨਫੋਰਮੇਸ਼ਨ ਹੈਗੀ ਹੈ ਫॉर all the projects. We are like ontarioCommercial.ca or CITIbrokers.ca ਤੇ ਜਾ ਕੇ ਸਾਰੀ ਇਨਫੋਰਮੇਸ਼ਨ ਲੈ ਸਕਦੇ ਆ। ਇੱਕ ਸਾਡਾ ਪ੍ਰੋਜੈਕਟ ਅਸੀਂ ਕਰ ਰਹੇ ਹਾਂ ਵਿਟਬੀ ਦੇ ਵਿੱਚ। It's an amazing project right on 401 and Thixon. ਉੱਥੇ 10,000 square feet ਦੇ ਯੂਨਿਟਸ ਹੈਗੇ ਆ, 28 feet clear height. Every unit comes with 2 dock level doors and 1 drive-in. Very hard to find. ਜਿੰਨੇ ਵੀ ਬੰਦੇ ਜਿੱਦਾਂ ਹੁਣ ਮੈਂ ਹਾਰਟ ਲੇਕ ਦੀ ਐਗਜ਼ਾਮਪਲ ਦੇਵਾਂ, ਹਾਰਟ ਲੇਕ ਦਾ ਪ੍ਰੋਜੈਕਟ ਜਿਹੜਾ ਹੈਗਾ, if somebody is combining 2 or 3 units, their requirement is 10,000 square feet, they can only have 2 dock doors. Whereas Bitvi project ਦੇ ਵਿੱਚ ਸਾਡੇ ਕੋਲੇ in every unit we have 2 dock doors and 1 drive-in. ਤੇ ਜੇ ਕਿਸੇ ਨੇ ਓਕਵਿਲ ਲੈਣਾ ਹੈ, ਓਕਵਿਲ ਵੀ ਇੱਕ ਪ੍ਰੋਜੈਕਟ ਲਾਂਚ ਕੀਤਾ, ਉੱਥੇ ਵੀ 6,000 square feet to 10,000 square feet ਦੇ ਯੂਨਿਟਸ ਹੈਗੇ ਆ, ਸੇਮ ਫੀਚਰਸ, ਬਿਊਟੀਫੁਲ ਫੀਚਰਸ, ਅਗੇਨ ਵੈਰੀ ਗੁੱਡ ਸੀਲਿੰਗ ਹਾਈਟ। ਤੇ ਇੱਕ ਪ੍ਰੋਜੈਕਟ ਅਸੀਂ ਕਰ ਰਹੇ ਹਾਂ ਇੱਥੇ ਆਪਣਾ ਸਾਊਥ ਮਿਸਿਸਾਗਾ, ਡੰਡਸ ਐਂਡ ਕੋਥਰਾ ਦਾ ਏਰੀਆ ਹੈਗਾ, ਉਹਦੇ ਬਾਰੇ ਵੀ ਆਪਾਂ ਹਾਈਲਾਈਟ ਕਰਾਂਗੇ। ਉਹ ਇਸ ਅਗੇਨ ਇਟਸ ਅ ਕੋਂਡੋ ਕਨਵਰਜਨ ਓਵਰ ਦੇਅਰ। ਕੋਂਡੋ ਕਨਵਰਜਨ ਹੁੰਦੀ ਜਿੱਥੇ ਪੁਰਾਣੀ ਬਿਲਡਿੰਗ ਸੀ, ਇਟ ਵਾਸ ਅ ਰੈਂਟਲ ਬਿਲਡਿੰਗ, so we got that building and then we have converted it into condos. ਉੱਥੇ 2,000 square foot ਦੇ ਯੂਨਿਟਸ ਹੈਗੇ ਆ। So 2,200 square feet is again a very practical size for small business owners ਜਿਨ੍ਹਾਂ ਨੇ ਕੋਈ ਨਵਾਂ ਬਿਜ਼ਨਸ ਸਟਾਰਟਅਪ ਕਰਨਾ। Sometimes they think, you know what, ਸਾਡੇ ਕੋਲੇ ਅਜੇ like we don't have $2-3 million to even buy a unit, right? ਅੱਜ ਦੀ ਡੇਟ ਦੇ ਵਿੱਚ ਕੋਈ ਵੀ ਯੂਨਿਟ ਜਿਹੜਾ ਹੈਗਾ 5-6 ਲੱਖ ਦਾ ਤਾਂ ਆਉਂਦਾ ਨਹੀਂਗਾ। ਸੋ ਮਿਲੀਅਨ ਦੇ like ਅੱਜ ਦੀ ਡੇਟ ਮਿਲੀਅਨ is a new norm in any real estate. So less than $1 million you can buy a unit over there. The same thing with Toronto, again less than $1 million they can buy units over there. ਜੀ ਜ਼ਰੂਰ। ਐਮ ਸਾਹਿਬ, ਗ੍ਰੀਨ ਬੈਲਟ ਬਾਰੇ ਜਿਹੜੀ ਰੂਲਿੰਗ ਆਈ ਹੈਗੀ ਹੈ ਪ੍ਰੋਵਿੰਸ਼ੀਅਲ ਸਰਕਾਰ ਵੱਲੋਂ, ਓਪਨ ਕੀਤੀ ਜਾ ਰਹੀ ਹੈ ਗ੍ਰੀਨ ਬੈਲਟ, ਤੁਹਾਨੂੰ ਕੀ ਲੱਗਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਸਾਡੀ ਅਫੋਰਡੇਬਲ ਹਾਊਸਿੰਗ, ਇਨਫਲੇਸ਼ਨ, ਸ਼ੈਲਟਰ ਇਨਫਲੇਸ਼ਨ ਕਿਹਾ ਜਾਂਦਾ ਸੀ, ਕਿਆ ਉਹ ਕੰਟਰੋਲ ਕੀਤਾ ਜਾ ਸਕਦਾ ਕਿ ਇਹ ਬਹੁਤ ਵਾਈਡਰ ਐਸਪੈਕਟ ਹੈਗਾ, ਇਹਨੂੰ ਆਂਦੇ ਇੰਪਲੀਮੈਂਟੇਸ਼ਨ ਲਾਣੀ ਪੈਣੀ ਹੈ ਜੀ? ਕਿਆ ਕਰ ਲੱਗਦਾ? ਦੇਖੋ, ਇੱਕ ਤੇ ਪੋਲੀਟੀਕਲ ਇਸ਼ੂ ਹੈਗਾ, ਬਟ ਮੈਂ ਉਸ ਪੁਆਇੰਟ ਆਫ ਨਾਲ ਗੱਲ ਨਹੀਂ ਕਰਾਂਗਾ। ਮੈਂ ਜਸਟ ਟਾਕ ਅਬਾਊਟ ਕਿ ਹਾਊ ਇਟਸ ਗੋਨਾ ਅਫੈਕਟ ਦ ਰੀਅਲ ਏਸਟੇਟ ਮਾਰਕੀਟ। ਦੇਖੋ, ਇੱਕ ਚੀਜ਼ ਜਿਹੜੀ ਇਹਦੇ ਵਿੱਚ ਉਹਨਾਂ ਨੇ ਬੜੀ ਅੱਛੀ ਕੀਤੀ ਹੈ, ਅਕਸਰ ਲੋਕਾਂ ਨੇ ਸ਼ਾਇਦ ਰਿਅਲਾਈਜ਼ ਨਹੀਂ ਕੀਤਾ ਕਿ ਇਹਨਾਂ ਨੇ ਜਿਹੜਾ ਵੀ ਲੈਂਡ ਗ੍ਰੀਨ ਬੈਲਟ ਤੋਂ ਡਿਵੈਲਪਮੈਂਟ ਵਾਸਤੇ ਅਪਰੂਵ ਕੀਤਾ ਹੈ, ਉਹਨਾਂ ਉੱਤੇ ਇੱਕ ਰਿਸਟ੍ਰਿਕਸ਼ਨ ਵੀ ਲਾਈ ਹੈ ਕਿ ਵਿਦਿਨ ਅ ਸਰਟਨ ਟਾਈਮ ਪੀਰੀਅਡ ਦੇ ਹੈਵ ਟੂ ਡਿਵੈਲਪ ਦੈਟ ਲੈਂਡ। ਇਹ ਇਸ ਤਰ੍ਹਾਂ ਨਹੀਂ ਹੈਗਾ ਕਿ ਤੁਸੀਂ ਗ੍ਰੀਨ ਬੈਲਟ ਤੋਂ ਤੁਸੀਂ ਕਨਵਰਟ ਕਰਤਾ ਤੇ ਹੁਣ ਉਹ ਜਿਹੜਾ ਇਨਵੈਸਟਰ ਜਾਂ ਡਿਵੈਲਪਰ ਹੈਗਾ ਉਹ ਲੈਂਡ ਦੇ ਉੱਤੇ ਬਹਿ ਜਾਏ ਤੇ ਆਰਾਮ ਨਾਲ ਸਿਰਫ ਲੈਂਡ ਹੀ ਵੇਚ ਕੇ ਪੈਸੇ ਬਣਾ ਲਏ 10 ਸਾਲ ਬਾਅਦ 20 ਸਾਲ ਬਾਅਦ। ਨੋ, ਇਟਸ ਨਾਟ ਲਾਈਕ ਦੈਟ। ਸੋ ਇੱਕ ਜਿਹੜਾ ਬੜਾ ਅੱਛਾ ਸਟੈਪ ਇਹਦੇ ਵਿੱਚ ਕਿ ਉਹਦੇ ਉੱਤੇ ਰਿਸਟ੍ਰਿਕਸ਼ਨ ਹੈਗੀ ਕਿ ਵਿਦਿਨ ਸਰਟਨ ਟਾਈਮ ਪੀਰੀਅਡ, ਆਈ ਥਿੰਕ ਇਟਸ ਅਰਾਊਂਡ 2 to 3 years they have to develop that land. ਹੁਣ ਜਦੋਂ ਡਿਵੈਲਪਰਸ ਨੂੰ ਇਹਨਾਂ ਫਾਇਦਾ ਹੋਇਆ, ਸੋ they will develop it. ਉਹਦੇ ਨਾਲ ਇਹ ਹੋਏਗਾ ਕਿ ਸਪਲਾਈ ਆਏਗੀ, ਬਿਕੋਜ਼ ਜਿਹੜਾ ਇਸ਼ੂ ਹੈਗਾ ਇਟਸ ਨਾਟ ਜਸਟ ਦਾ ਡਿਮਾਂਡ ਸਾਈਡ, ਕਿ ਡਿਮਾਂਡ ਤੇ ਵੱਧ ਹੀ ਰਹੀ ਹੈ, ਇਸ਼ੂ ਵਾਸ ਫਰਮ ਸਪਲਾਈ ਸਾਈਡ ਐਜ਼ ਵੈਲ, ਕਿ ਸਪਲਾਈ ਨਹੀਂ ਹੈਗੀ ਸੀ। ਸੋ ਗ੍ਰੀਨ ਬੈਲਟ ਵਿੱਚ ਜਿਹੜਾ ਇਹਨਾਂ ਨੇ ਲਾਅ ਚੇਂਜ ਕੀਤਾ, ਕੁਝ ਗ੍ਰੀਨ ਬੈਲਟ ਸਵਾਪ ਕੀਤਾ ਇਹਨਾਂ ਨੇ, ਤੇ ਉਹਦੇ ਵਿੱਚ ਇਹ ਚੀਜ਼ ਜਿਹੜੀ ਹੈਗੀ ਹੈ ਉਹਦੇ ਕਰਕੇ ਆਈ ਥਿੰਕ ਦੇਅਰ ਵਿਲ ਬੀ ਮੋਰ ਸਪਲਾਈ। ਜਦੋਂ ਸਪਲਾਈ ਜ਼ਿਆਦਾ ਆਏਗੀ ਤੇ ਡੈਫੀਨੇਟਲੀ ਇਹਦੀ ਪ੍ਰਾਈਸਿਸ ਥੱਲੇ ਆਉਣਗੀਆਂ। ਜੀ ਬਿਲਕੁਲ। ਚੌਹਾਨ ਸਾਹਿਬ, ਇੰਡੀਆ ਐਂਡ ਆਪਣੇ ਨੰਬਰ ਦਿਓ ਜੀ, ਆਪਣੀ ਐਡਰੈਸ ਦਿਓ, ਸਾਡੇ ਦਰਸ਼ਕਾਂ ਨੂੰ ਜ਼ਰੂਰ ਤੁਹਾਡੇ ਨਾਲ ਕੰਟੈਕਟ ਕਰ ਸਕਣ, ਜਿਹੜੇ ਤੁਹਾਡੇ ਪ੍ਰੋਜੈਕਟਸ ਹੈ ਉਹਦੇ ਵਿੱਚ ਡਿਟੇਲ ਲੈਣ ਸਕਣ ਜੀ। ਜ਼ਰੂਰ
ਸ਼ੋਰ ਜੀ ਸਾਡੀ ਵੈਬਸਾਈਟ ਤੇ ਜਰੂਰ ਵਿਜ਼ਿਟ ਕਰੋ ontarioCommercial.ca ਜਾਂ citybrokers.ca ਜਾਂ ਸਾਨੂੰ ਕਾਲ ਕਰੋ 416 871 6491 416 871 6491 ਇੱਕ ਪ੍ਰੋਜੈਕਟ ਮੈਂ ਜ਼ਰੂਰ ਹਾਈਲਾਈਟ ਕਰੂੰਗਾ ਬਿਲਕੁਲ ਜੀ, ਜਿਹੜਾ ਵਿੱਚ ਰਹਿ ਬਿਲਕੁਲ, ਗਿਆ ਬਿਲਕੁਲ ਸਰ। ਉਹ ਜਿੱਦਾਂ ਆਪਾਂ ਇੰਡਸਟਰੀਅਲ ਦੀ ਗੱਲ ਤਾਂ ਕਰ ਲਈ ਸੋ ਸਾਡੇ ਪ੍ਰੋਜੈਕਟਸ ਕੀ ਚੱਲ ਰਹੇ ਆ ਰੀਟੇਲ ਕਮਰਸ਼ੀਅਲ ਦੇ ਵੀ ਸੋ ਵਨ ਪ੍ਰੋਜੈਕਟ ਵੀ ਆਰ ਡੂਇੰਗ ਨਾਰਥ ਬਰੈਂਪਟਨ ਮੇਫੀਲਡ ਰੋਡ ਐਂਡ ਮਿਸਿਸਾਗਾ ਰੋਡ ਉੱਥੇ ਜੇ ਕਿਸੇ ਨੇ ਲੀਜ਼ ਕਰਨਾ ਸੋ ਓਵਰ देयर as a brand new commercial plaza being built by Paradise Homes. Paradise Commercial, they are big developers in all over GTA actually. ਤੇ ਉਹਨਾਂ ਦਾ ਇਹ ਥਰਡ ਫੇਜ਼ ਅਸੀਂ ਲਾਂਚ ਕੀਤਾ ਸੋ ਓਵਰ देयर ਵੀ ਆਰ ਲੀਜ਼ਿੰਗ ਯੂਨਿਟਸ ਫਰਮ 1200 ਸਕੁਅਰ ਫੀਟ ਪਲੱਸ ਜੇ ਕਿਸੇ ਨੇ ਡਾਲਰ ਸਟੋਰ ਖੋਲਣਾ ਉੱਥੇ ਸੋ ਡਾਲਰ ਸਟੋਰ ਵਾਸਤੇ ਸਾਡੇ ਕੋਲ ਜਗ੍ਹਾ ਹੈਗੀ ਹੈ 6000 to 8000 ਸਕੁਅਰ ਫੀਟ ਜੇ ਕਿਸੇ ਨੇ ਲੈਣਾ even 4000 they want to go for a smaller format they can lease over there as well ਤੇ ਵੈਰੀ ਨਾਈਸ ਲੋਕੇਸ਼ਨ ਰਾਈਟ ਇਨ ਦਾ ਹਬ ਉੱਥੇ ਜਿਹੜਾ ਏਰੀਆ ਥੋੜਾ ਮੈਂ ਦੱਸਣਾ ਚਾਹੂੰਗਾ ਜਿਹੜਾ ਮੇਫੀਲਡ ਦਾ ਏਰੀਆ ਮੇਫੀਲਡ ਐਂਡ ਸਪੈਸ਼ਲੀ north of Bovade and south of Mayfield. Density wise, the density is 3 times if you compare the same west part of Mayfield to east part of Mayfield. East Mayfield ਜਿਹੜੇ ਘਰ ਬਣੇ ਹੋਏ ਆ they are bigger very big homes. ਇੱਥੇ there are lots of town homes. Density ਇੰਨੀ ਜ਼ਿਆਦਾ ਹੈਗੀ ਆ ਉੱਥੇ ਇੱਕ ਪਲਾਜ਼ਾ ਕੀਤਾ ਸੀਗਾ ਫੇਜ਼ 1 ਜਿਹੜਾ ਸਾਡਾ ਸੀਗਾ ਰਿਮੈਂਬਰੈਂਸ ਦੇ ਉੱਤੇ ਉਹਦੇ ਉੱਤੇ ਜਿਹੜਾ ਮੈਂ ਐਗਜ਼ਾਮਪਲ ਦਊਂਗਾ ਜਿਹੜਾ ਮੈਡੀਕਲ ਸੈਂਟਰ ਆ ਮੈਡੀਕਲ ਸੈਂਟਰ ਉੱਥੇ ਸਵੇਰੇ ਜੇ ਸਪੋਜ਼ਿੰਗਲੀ 9 ਵਜੇ ਖੋਲਦੇ ਆ 10:30 ਵਜੇ ਦੇ ਕਲੋਜ਼ ਦ ਡੋਰਸ ਦੇ ਸਟਾਪ ਟੇਕਿੰਗ ਐਨੀ ਮੋਰ ਅਪਾਇੰਟਮੈਂਟਸ ਬਿਕਾਜ਼ ਦੇ ਕੈਨਟ ਹੈਂਡਲ ਇਟ ਹੁਣ ਸੈਕੰਡ ਫੇਜ਼ ਤੇ ਜਿਹੜੀ ਸਾਡੀ ਲੋਕੇਸ਼ਨ ਖੁੱਲੀ ਹੈ ਉੱਥੇ ਉਹ ਵੀ ਆਪਰੇਸ਼ਨਲ ਹੋ ਗਿਆ ਸਟਿਲ ਦ ਸੇਮ ਥਿੰਗ ਇੰਨੀ ਜ਼ਿਆਦਾ ਡਿਮਾਂਡ ਹੈਗੀ ਆ ਸੋ ਕਈ ਵਾਰ ਬੰਦੇ ਜ਼ਰੂਰ ਸੋਚਦੇ ਕਿ ਮੇਫੀਲਡ ਇਜ਼ ਔਨ ਦ ਨਾਰਥ ਪਾਰਟ ਆਫ ਬਰੈਂਪਟਨ ਬਟ ਇਟ ਇਜ਼ in a very densely populated area where demand is there and people will flourish if they open a business over there. ਥੈਂਕ ਯੂ ਸਾਹਿਬ ਕਮਲ ਚੌਹਾਨ ਜੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਆਉਣ ਦੇ ਵਾਸਤੇ ਜਰੂਰ ਆਪਣਾ ਨੰਬਰ ਦੱਸੋ ਸਾਡੇ ਦਰਸ਼ਕਾਂ ਨੂੰ ਹਾਂਜੀ ਸਰ ਸ਼ੋਰ ਜੀ ਥੈਂਕਸ ਫॉर ਹੈਵਿੰਗ ਅਸ ਔਨ ਦਾ 에ਅਰ ਅਗੇਨ ਤੇ ਸਾਡਾ ਨੰਬਰ ਹੈਗਾ ਜੀ 416 871 6491 416 871 6491 call us anytime or text us if you're not able to reach us or visit our website for all the details for all the projects ਤੇ ਜਿਹੜੇ ਪ੍ਰੋਜੈਕਟ ਸਾਡੇ ਅੱਗੇ ਵੀ ਆਣੇ ਆ ਕੈਂਬਰਿਜ ਵੀ ਲਾਂਚ ਕਰਨਾ ਹੈ everything will be there or call us anytime to get more details ਜੀ ਬਿਲਕੁਲ ਐਮ ਸਾਹਿਬ ਜਰੂਰ ਸਾਡੇ ਦਰਸ਼ਕਾਂ ਨੂੰ ਦੱਸੋ ਆਪਣਾ ਨੰਬਰ ਹਾਂਜੀ ਇੱਕ ਚੀਜ਼ ਮੈਂ ਜਾਣਦੇ ਹੋਏ ਜ਼ਰੂਰ ਦੱਸਣਾ ਚਾਹਾਂਗਾ ਕਿ ਜਿੰਨੇ ਵੀ ਪ੍ਰੋਜੈਕਟ ਅਸੀਂ ਅੱਜ ਡਿਸਕਸ ਕੀਤੇ ਨੇ ਜਾਂ ਜਿੰਨੇ ਵੀ ਪ੍ਰੋਜੈਕਟ ਸਾਡੀ ਵੈਬਸਾਈਟ ਦੇ ਉੱਤੇ ਹੈਗੇ ਨੇ these are our exclusive projects directly from the builders ਇਹਦੇ ਵਿੱਚ ਕੋਈ ਥਰਡ ਪਾਰਟੀ ਇਨਵੋਲਵ ਨਹੀਂ ਹੈਗੀ we represent these builders and developers so you are dealing directly with the builders and the developers ਤੇ ਉਹਦੇ ਇਲਾਵਾ ਤੁਹਾਨੂੰ ਕੋਈ ਤੁਹਾਡੀ ਐਗਜ਼ਿਸਟਿੰਗ ਰੀਅਲ ਏਸਟੇਟ ਡੀਲ ਫਸੀ ਹੋਈ ਕੋਈ ਇਸ਼ੂ ਹੈਗਾ you want to talk about real estate any issue ਹੈਗਾ just call us anytime we love to talk about real estate it's our passion it's not just our job ਤੇ ਸਾਨੂੰ ਤੁਸੀਂ ਰੀਚ ਆਊਟ ਕਰੋ ਨੰਬਰ ਹੈਗਾ 6474017440 647 401 7440 ਜਾਂ ਸਾਡੀ ਵੈਬਸਾਈਟ ਨੂੰ ਵਿਜ਼ਿਟ ਕਰੋ citybrokers.ca citibrokers.ca ਥੈਂਕ ਯੂ ਸੋ ਮਚ ਜੌਨ ਸਾਹਿਬ ਬਹੁਤ ਬਹੁਤ ਸ਼ੁਕਰੀਆ ਜੀ ਆਉਣ ਦਾ ਜੌਨ ਸਾਹਿਬ ਬਿਲਕੁਲ ਥੈਂਕ ਯੂ ਵੈਰੀ ਮਚ ਥੈਂਕ ਯੂ ਸੋ ਮਚ thanks for having us Hi, this is Priyanka Chopra and you're watching Channel Y. The biggest South Asian media group, Y Media. Y Media Group, established in 2001, is a media company with a 360-degree approach in reaching our audience over 5 platforms: television, radio, newspaper, online news portal, and mobile app. Y Media has newspaper, midweek, radio, South Asian pop. Hi, I'm Amitabh Bachchan, and you're listening to South Asian Pulse. Hi, this is Amir Khan, and you're listening to South Asian Pulse. अब हर दिन सुने GTA का नंबर 1 रेडियो स्टेशन FM 91.9 All English 24/7 television network and Y Media Plus. You are watching Channel Y. Channel Y.
Prime Minister, welcome. It's a pleasure to be here. It's a pleasure to be back. Online, SouthAsianDaily.com, the biggest South Asian media group. Y Media.